स्वागत करते हैं जी एक बार फिर आप सब ਦਾ ਅੱਜ ਦੇ ਸਪਿਰਚੁਅਲ ਸੈਗਮੈਂਟ ਵਿੱਚ। ਮੇਰਾ ਸਾਥ ਦੇਣਗੇ ਡਿੰਪਲ ਰਿਆਤ ਜਿਹੜੇ ਕਿ ਇੱਕ ਸਪਿਰਚੁਅਲਿਸਟ ਨੇ ਤੇ ਅੱਜ ਦਾ ਸਾਡਾ ਵਿਸ਼ਾ ਰਹੇਗਾ ਕਿ ਹਾਲ ਹੀ ਵਿੱਚ ਅਸੀਂ ਮੈਂਟਲ ਹੈਲਥ ਅਵੇਅਰਨੈਸ ਵੀਕ ਜੋ ਹੈ ਮਨਾਈਏ। ਮੈਂਟਲ ਹੈਲਥ ਦੇ ਸੰਬੰਧ ਵਿੱਚ ਅੱਜ ਅਸੀਂ ਬਹੁਤ ਚਿੰਤਿਤ ਹਾਂ। ਡਿਪਰੈਸ਼ਨ, ਐਂਗਜ਼ਾਇਟੀ, ਖਾਸ ਤੌਰ ਤੇ ਐਂਗਜ਼ਾਇਟੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਹੁਣ ਤਾਂ ਬੱਚੇ ਵੀ ਇਸ ਤੋਂ ਨਹੀਂ ਬਚ ਰਹੇ ਹੈਗੇ ਨੇ। ਇਹ ਸਾਰਾ ਜਿਹੜਾ ਪ੍ਰੈਸ਼ਰ ਸਾਡੇ ਉੱਤੇ ਆ ਰਿਹਾ ਹੈ, ਸਪਿਰਚੁਅਲਿਟੀ ਕਿਵੇਂ ਮਦਦ ਕਰ ਸਕਦੀ ਹੈ, ਕੀ ਕੁਝ ਸਾਨੂੰ ਆਪਣੇ ਲਾਈਫ ਸਟਾਈਲ ਵਿੱਚ ਆਪਣੀ ਜ਼ਿੰਦਗੀ ਵਿੱਚ ਚੇਂਜਸ ਲਿਆਉਣ ਦੀ ਲੋੜ ਹੈ। ਆਓ ਇਸ ਸੰਬੰਧ ਵਿੱਚ ਅੱਜ ਗੱਲਬਾਤ ਕਰਦੇ ਹਾਂ ਡਿੰਪਲ ਰਿਆਤ ਨਾਲ। ਵੈਲਕਮ ਟੂ ਦ ਪ੍ਰੋਗਰਾਮ। ਥੈਂਕ ਯੂ ਹੈਪੀ ਜੀ। ਥੈਂਕ ਯੂ। ਸੋ ਮੈਂਟਲ ਹੈਲਥ ਜਦੋਂ ਗੱਲ ਕਰਨੇ ਜੀ ਕਿ ਸਰਕਾਰਾਂ ਵੱਲੋਂ ਵੀ ਹੁਣ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ ਲੋਕਾਂ 'ਚ ਅਵੇਅਰਨੈਸ ਕ੍ਰੀਏਟ ਕਰਨ ਦੀ, ਪਰ ਕਈ ਵਾਰੀ ਦੇਖਦੇ ਹਾਂ ਕਿ ਇਹ ਸਿਰਫ ਟੱਚ ਐਂਡ ਗੋ ਵਾਲੀ ਗੱਲ ਹੋ ਜਾਂਦੀ ਹੈ। ਜਿਸ ਤਰ੍ਹਾਂ ਹੁਣ ਹਾਲ ਹੀ ਵਿੱਚ ਅਸੀਂ May 1 to 7 ਮਨਾਇਆ ਸੀ ਮੈਂਟਲ ਹੈਲਥ ਅਵੇਅਰਨੈਸ ਵੀਕ। ਇੱਕ ਹਫ਼ਤਾ ਸੈਮੀਨਾਰਸ ਹੋਏ, ਗੱਲਾਂ ਬਾਤਾਂ ਹੋਈਆਂ, ਬਟ ਦੈਨ ਅਗੇਨ ਐਵਰੀਥਿੰਗ ਗੈਟਸ ਟੂ ਦ ਬੈਕ। ਤੁਸੀਂ ਕੀ ਮਹਿਸੂਸ ਕਰ ਰਹੇ ਹੋ ਓਵਰਆਲ ਜੋ ਸੁਸਾਇਟੀ ਦੇ ਵਿੱਚ ਇਹ ਇਸ਼ੂ ਸਾਹਮਣੇ ਆ ਰਹੇ ਨੇ, ਡਿਪਰੈਸ਼ਨ ਦੇ, ਐਂਗਜ਼ਾਇਟੀ ਦੇ, ਚਿੰਤਾ ਵੱਧ ਰਹੀ ਹੈਗੀ ਹੈ, ਸ਼ੱਕ ਵੱਧ ਰਿਹਾ ਲੋਕਾਂ ਦਾ, ਆਪਣੇ ਆਪ ਵਿਸ਼ਵਾਸ ਖਤਮ ਹੁੰਦਾ ਜਾ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਬਿਕਾਜ਼ ਤੁਸੀਂ ਕਲਾਸਿਸ ਵੀ ਲਾਉਂਦੇ ਹੋ, ਗੱਲਾਂ ਬਾਤਾਂ ਵੀ ਕਰਦੇ ਹੋ, ਤੁਹਾਡੇ ਕੋਲ ਲੋਕ ਆਪਣੇ ਇਸ਼ੂਜ਼ ਵੀ ਲੈ ਕੇ ਆਉਂਦੇ ਨੇ। ਸੋ ਓਵਰਆਲ ਵਾਟ ਪਰਸਪੈਕਟਿਵ ਯੂ ਹੈਵ ਔਨ ਦਿਸ ਪਾਰਟੀਕੂਲਰ ਇਸ਼ੂ? See, Harpreet ji, I strongly feel and I believe ਕਿ ਜਿੰਨਾ ਅਸੀਂ ਆਪਣੇ ਆਪ ਤੋਂ ਦੂਰ ਹੁੰਦੇ ਜਾਂਦੇ ਹਾਂ, ਉਨਾ ਸਾਡਾ ਐਨਜ਼ਾਈਟੀ, ਸਟ੍ਰੈਸ, ਡਾਊਟਸ, ਫੀਅਰਸ, ਇਹ ਸਾਰੀਆਂ ਜਿਹੜੀਆਂ ਭਾਵਨਾਵਾਂ ਸਾਡੀਆਂ ਖੁਦ ਦੀਆਂ ਵਰਚੂਜ਼ ਨਹੀਂ ਹੈਗੀਆਂ, ਉਹ ਵੱਧਦੀਆਂ ਜਾਂਦੀਆਂ ਨੇ। ਔਰ ਇਹ ਆਫ ਕੋਰਸ ਵੱਧਦਾ ਕਿਉਂਕਿ ਡਿਊ ਟੂ ਆਰ ਐਕਸਪੀਰੀਐਂਸਿਸ ਇਨ ਲਾਈਫ। ਜਿੱਦਾਂ ਸਾਡੀ ਜ਼ਿੰਦਗੀ ਦੀ ਰਫ਼ਤਾਰ ਵੱਧਦੀ ਜਾਂਦੀ ਆ, ਅਸੀਂ ਆਪਣੀ ਜ਼ਿੰਦਗੀ ਨੂੰ ਜੀਣ ਦੇ ਮੀਨਸ ਦੇ ਵਿੱਚ ਕੁਛ ਇੱਦਾਂ ਦੇ ਹਾਲਾਤਾਂ ਦੇ ਵਿੱਚ ਗੁਜ਼ਰਦੇ ਹਾਂ ਜਿੱਥੇ ਕਿ ਜਾਂ ਤਾਂ ਸਾਡੇ ਨਾਲ ਕੋਈ ਇੱਦਾਂ ਦੀ ਵਾਪਰਤਾ ਹੋ ਜਾਂਦੀ, ਜਾਂ ਅਸੀਂ ਕਿਸੇ ਦੇ ਨਾਲ ਇੱਦਾਂ ਦਾ ਕੁਛ ਕਰ ਦਿੰਦੇ ਹਾਂ ਜਿਹਦੇ ਨਾਲ ਸਾਨੂੰ ਆਪਣੇ ਆਪ ਦੇ ਵਿੱਚ ਉੱਦਾਂ ਦੇ ਨੈਗੇਟਿਵਸ ਇਮੋਸ਼ਨਸ ਕ੍ਰੀਏਟ ਹੋ ਜਾਂਦੇ ਡਿਊ ਟੂ ਦ ਐਕਸਪੀਰੀਐਂਸਿਸ ਕਿ ਜਿੰਨੀ ਦੇਰ ਤੱਕ ਅਸੀਂ ਉਹਨਾਂ ਨੂੰ ਕਲੀਅਰ ਨਹੀਂ ਕਰਦੇ, ਉਹਨਾਂ ਪਾਸਟ ਹਾਲਾਤਾਂ ਨੂੰ ਅਸੀਂ ਹੀਲ ਨਹੀਂ ਕਰਦੇ, ਉਹ ਸਾਡੇ ਨਾਲ ਇੱਕ ਤਰ੍ਹਾਂ ਦੀ ਕਹਿ ਲਓ ਬਰਡਨਸ ਅਸੀਂ ਬੈਕਪੈਕ ਦੇ ਵਿੱਚ ਪਾ ਕੇ ਘੁੰਮਦੇ ਫਿਰਦੇ ਰਹਿੰਦੇ ਹਾਂ ਨਾ। ਸੋ ਆਈ ਥਿੰਕ ਵਿਦ ਜਦੋਂ ਅਸੀਂ ਸਪਿਰਿਚੁਅਲਿਟੀ ਦੀ ਗੱਲ ਕਰਦੇ ਹਾਂ, ਇਟਸ ਲਾਈਕ ਅ ਲਾਈਟ that is waiting for us on the other side of the door. ਚਾਹੇ ਡਿਪਰੈਸ਼ਨ ਹੋਵੇ, ਚਾਹੇ ਸਟ੍ਰੈਸ ਹੋਵੇ, ਚਾਹੇ ਐਨਜ਼ਾਈਟੀ ਹੋਵੇ, ਚਾਹੇ ਕਿਸੇ ਤਰ੍ਹਾਂ ਦਾ ਵੀ ਡਰ ਜਾਂ ਖੌਫ ਜਾਂ ਡਾਊਟਸ ਹੋਣ, it's a matter of taking that courage and strength to open that door to go to the other side, to the other side of illumination where you're able to allow that light to come in and ਉਹਨਾਂ ਸਾਰੇ areas ਤੇ aspects ਤੇ ਕਿ ਜਦੋਂ ਤੁਸੀਂ ਦੇਖਣਾ ਸ਼ੁਰੂ ਕਰਦੇ ਹੋ ਕੀ ਹੈ ਕੀ ਨਹੀਂ, ਉਹਨੂੰ accept ਕਰਨਾ ਸ਼ੁਰੂ ਕਰ ਦਿੰਦੇ ਆ, then you automatically get the courage and the strength to deal with it, to heal it. So that's what spirituality we will touch a little bit more in detail ਜਿਹੜਾ ਤੁਸੀਂ ਐਸਪੈਕਟ ਕੀਤਾ, ਪਰ ਤੁਸੀਂ ਦੋ ਚੀਜ਼ਾਂ ਕਹੀਆਂ ਨੇ, ਆਪਣੇ ਆਪ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ ਜੀ, ਰਾਈਟ, ਐਂਡ ਦੂਸਰਾ ਤੁਸੀਂ ਕਿਹਾ ਜਿਹੜੇ ਅਸੀਂ ਬਰਡਨਸ ਕੈਰੀ ਔਨ ਕਰਨੇ। ਕੁਡ ਯੂ ਪਲੀਜ਼ ਐਕਸਪਲੇਨ ਮੋਰ ਇਨ ਡਿਟੇਲਸ? ਐਬਸੋਲੂਟਲੀ। ਸੀ ਜਦੋਂ ਦੇਖੋ ਬਚਪਨ ਸਾਡੀ ਜ਼ਿੰਦਗੀ ਸ਼ੁਰੂ ਹੁੰਦੀ ਹੈ ਨਾ, ਅਸੀਂ ਚਾਈਲਡ ਕਹਿੰਦੇ ਕਿ ਸਪੰਜ ਦੇ ਵਾਂਗੂ ਹੁੰਦਾ ਹੈ। ਈਵਨ ਸਾਇੰਸ ਸੇਜ਼ ਕਿ ਅਪ ਟਿਲ ਏਜ 5 ਤੁਸੀਂ ਬੱਚੇ ਨੂੰ ਜੋ ਮਰਜ਼ੀ ਸਿਖਾਓ, ਕਿੰਨੀ ਤਰ੍ਹਾਂ ਦੀਆਂ ਭਾਸ਼ਾ ਵੀ ਉਹ ਬੱਚਾ ਸਿੱਖ ਸਕਦਾ ਆ। ਜਿੰਨੀ ਚੀਜ਼ਾਂ ਨੂੰ ਤੁਸੀਂ ਉਹਨੂੰ ਐਕਸਪੋਜ਼ ਕਰਦੇ ਆ, ਜਿੰਨੇ ਕਲਚਰਸ ਨੂੰ ਤੁਸੀਂ ਐਕਸਪੋਜ਼ ਕਰਦੇ ਆ, it will soak it in. It will become its memory, in the part of the memory ਕਿ ਜਿਹੜਾ ਬਾਅਦ 'ਚ ਜਦੋਂ ਵੱਡਾ ਹੁੰਦਾ ਆ, ਉਹ ਉਹਨਾਂ ਦੇ ਆਧਾਰ 'ਤੇ ਆਪਣੀ ਜ਼ਿੰਦਗੀ ਨੂੰ ਕਹਿ ਲਓ ਕਿ ਦੇਖਣਾ ਸ਼ੁਰੂ ਕਰਦਾ ਨਾ। ਸੋ ਜਦੋਂ ਉਸ ਟਾਈਮ 'ਤੇ ਜੋ ਵੀ ਹਾਲਾਤ, ਜੋ ਵੀ ਇਨਵਾਇਰਮੈਂਟ ਘਰ ਦੇ ਵਿੱਚ ਦਿੱਤੀ ਜਾਂਦੀ ਹੈ ਬੱਚੇ ਨੂੰ, ਉਹ ਉਹਦੀ ਮਾਨਿਅਤਾ ਬਣ ਜਾਂਦੀ ਆ, ਰਾਈਟ। ਸੋ ਹੁਣ ਫੋਰ ਐਗਜ਼ਾਮਪਲ ਜਦੋਂ ਲੈਟਸ ਸੇ ਕਿ ਬੱਚੇ ਦੇ ਨਾਲ ਕੋਈ ਇੱਦਾਂ ਦੀ ਵਾਪਰਤਾ ਹੋਈ ਹੋਵੇ 5 ਸਾਲ ਦੇ ਜਾਂ 10 ਸਾਲ ਜੇ, ਤਾਂ ਇਵਨ ਅਪ ਅੰਟਿਲ 15 ਸਾਲ 'ਤੇ ਵੀ ਨਾ, ਉਹ ਉਸ ਚੀਜ਼ ਨੂੰ ਲੈ ਕੇ, ਕਿਉਂਕਿ ਬੱਚਾ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਪਾਉਂਦਾ ਇਨ ਅ ਮੋਸਟ ਇਫੈਕਟਿਵ ਐਂਡ ਐਫੀਸ਼ੀਐਂਟ ਵੇ, ਬਿਕਾਜ਼ ਉਹਨੂੰ ਖੁਦ ਨੂੰ ਆਪਣੇ ਆਪ ਨੂੰ ਨਹੀਂ ਪਤਾ ਲੱਗਦਾ ਕਿ ਮੇਰੇ ਅੰਦਰ ਹੋ ਕੀ ਰਿਹਾ ਨਾ। ਸਿਚੁਏਸ਼ਨ ਹੋਈ, ਉਹ ਸਿਚੁਏਸ਼ਨ ਨੂੰ ਲੈ ਕੇ it hasn't been processed, it hasn't been internalized or given an answer to. So it could be both negative and it could be positive, but we're going to emphasize on negative because we're talking about the burdens that we carry out in our adulthood, no?
ਸੋ ਹੁਣ ਫਰਜ਼ ਕਰੋ ਕਿ ਉਹ ਜਿਹੜਾ 5 ਸਾਲ ਦਾ ਬੱਚਾ ਜਾਂ 10 ਸਾਲ ਦਾ ਬੱਚਾ ਜਾਂ 15 ਸਾਲ ਦੇ ਬੱਚੇ ਦੇ ਨਾਲ ਜੋ ਸਿਚੁਏਸ਼ਨਸ ਹੋਈ ਆ ਉਹਦੇ ਨਾਲ ਜੋ ਵੀ ਇਮੋਸ਼ਨਸ ਪੈਦਾ ਹੋ ਰਹੇ ਨੇ that has become part of its imprint ਰਾਈਟ ਉਹ ਟਰਾਮਾਸ ਜਿਹੜੇ ਨੇ ਉਹ ਇੰਪ੍ਰਿੰਟ ਹੋ ਗਏ ਤੁਹਾਡੇ ਇੰਬੈਡ ਹੋ ਗਏ ਤੁਹਾਡੇ ਹਾਂਜੀ ਮਾਈਂਡ ਵਿੱਚ ਹਾਂਜੀ ਸੋ ਉਹਨਾਂ ਦੇ ਬੇਸ ਤੇ ਹੀ ਅੱਗੇ ਜਿਹੜੇ ਵੀ ਜੋ ਰਿਲੇਸ਼ਨਸ਼ਿਪਸ ਜਿਹੜੀਆਂ ਹੈਗੀਆਂ ਨੇ ਸਿਚੁਏਸ਼ਨਸ ਹੈਗੀਆਂ ਨੇ that individual will face them right ਯੂ ਵੈਰੀ ਰਾਈਟ ਟੈਸਟਮਨੀ ਸਾਡੇ ਸਾਹਮਣੇ ਜੀ ਬਹੁਤ ਸਾਰੇ ਪ੍ਰੋਗਰਾਮਸ ਅਸੀਂ ਦੇਖਦੇ ਹਾਂ ਜਿਹਦੇ ਵਿੱਚ ਕਿ ਜਦੋਂ ਮਾਈਂਡ ਰੀਡ ਕੀਤਾ ਜਾਂਦਾ ਹੈ ਉਹ ਲੋਕਾਂ ਦਾ ਜਿਹੜੇ ਕਿ ਗਲਤ ਪਾਸੇ ਨੂੰ ਤੁਰ ਪਏ ਨੇ ਤਾਂ ਉਹਦੇ ਵਿੱਚ ਇਹੀ ਹੁੰਦਾ ਕਿ ਕੋਈ ਨਾ ਕੋਈ ਟਰਾਮਾ ਬਚਪਨ ਦਾ ਜਿਹੜਾ ਹੈਗਾ ਉਸ ਨੂੰ ਲਿੰਗਰ ਔਨ ਕਰ ਰਹੇ ਨੇ ਕੈਰੀ ਔਨ ਕਰ ਰਹੇ ਨੇ ਜਿਸ ਦਾ ਕਿ ਉਹ ਇੱਕ ਤਰ੍ਹਾਂ ਦਾ ਬਦਲਾ ਜਿਹੜਾ ਹੈ ਉਹ ਫਿਰ ਲੈਣਾ ਚਾਹੁੰਦੇ ਨੇ ਜਾਂ ਲੈਂਦੇ ਹੈਗੇ ਨੇ ਔਰ ਉਹਦਾ ਆਪੋਜ਼ਿਟ ਵੀ ਹੋ ਸਕਦਾ ਹੈ ਕਿ ਉਹਨਾਂ ਦੇ ਨਾਲ ਹੀ ਉਹਨਾਂ ਦੀ ਸੈਲਫ ਐਸਟੀਮ ਇੰਨੀ ਲੋ ਹੋ ਜਾਂਦੀ ਆ ਕਿ ਬਦਲਾ ਲੈਣ ਦੀ ਤਾਂ ਦੂਰ ਪਰ ਆਪਣੇ ਆਪ ਨੂੰ ਇੰਨਾ ਅਨਅਪਰੀਸ਼ੀਏਟਿਵ ਆਪਣੇ ਆਪ ਨੂੰ ਇੰਨਾ ਡਿਵੈਲਿਊ ਕਰਨਾ ਸ਼ੁਰੂ ਕਰ ਦਿੰਦੇ ਦੇ ਫੀਲ that they're undeserving of happiness and they're undeserving of someone's love or trust because they have not experienced that in themselves na right so now having said that so all ਜਿਹੜੇ traumas ਜਿਹੜੇ negative situations ਹੈਗੇ ਨੇ they carry that out in their relationships ਉਹ ਸਾਡੇ burdens ਬਣ ਜਾਂਦੇ ਨੇ ਨਾ so ਜਿੰਨੀ ਦੇਰ ਤੱਕ ਉਹ release ਨਹੀਂ ਹੁੰਦੇ emotions ਜਿੰਨੀ ਦੇਰ ਤੱਕ ਉਹ acknowledge ਨਹੀਂ ਹੁੰਦੇ ਉਨੀ ਦੇਰ ਤੱਕ that becomes part of every interaction that becomes part of every relationship no and situation ਸੋ ਐਕਨੋਲੇਜ ਕਰਨਾ ਪਹਿਲੀ ਗੱਲ ਤਾਂ ਹੈਗਾ ਤੇ ਫਿਰ ਰਿਲੀਜ਼ ਕਰਨਾ ਇਹ ਬੜੇ ਇੰਪੋਰਟੈਂਟ ਐਸਪੈਕਟਸ ਹੈਗੇ ਨੇ ਪਰ ਆਮ ਤੌਰ ਦੇ ਉੱਤੇ ਤਾਂ ਅਸੀਂ ਉਹ ਵਿਕਟਮ ਮੈਂਟੈਲਿਟੀ ਜਿਹੜੀ ਹੈਗੀ ਉਸ ਨੂੰ ਅਸੀਂ ਕੰਟੀਨਿਊ ਰੱਖਦੇ ਹੈਗੇ ਹਾਂ ਵੀ ਆਰ ਨਾਟ ਰੈਡੀ ਟੂ ਐਕਨੋਲੇਜ ਕਿ ਵੀ ਅਸੀਂ ਵੀ ਉਸ ਫੇਜ਼ 'ਚੋਂ ਲੰਘ ਰਹੇ ਹੈਗੇ ਹਾਂ ਪਰ ਐਕਨੋਲੇਜਮੈਂਟ ਤੇ ਉਸ ਤੋਂ ਬਾਅਦ ਰਿਲੀਜ਼ ਕਰਨ ਲਈ ਕੀ ਕੁਝ ਅੱਜ ਮੈਥਡਸ ਅਵੇਲੇਬਲ ਹੈਗੇ ਨੇ ਜਿਹਦੇ ਰਾਹੀਂ ਇੱਕ ਵਿਅਕਤੀ ਪਹਿਲਾਂ ਤਾਂ ਇਹ ਮੰਨਣ ਨੂੰ ਤਿਆਰ ਹੋ ਜਾਏ ਕਿ ਹਾਂ ਮੈਂ ਉਸ ਰਸਤੇ 'ਤੇ ਤੁਰ ਰਿਹਾ ਜਿਹੜਾ ਕਿ ਮੈਨੂੰ ਨਹੀਂ ਤੁਰਨਾ ਚਾਹੁੰਦਾ ਬਟ ਆਫ ਕੋਰਸ ਇਹਦੇ ਬਾਰੇ ਤੁਹਾਡੀ ਕੌਨਸ਼ੀਅਸ ਤਾਂ ਤੁਹਾਨੂੰ ਕਹਿੰਦੀ ਹੈ ਬਟ ਵੀ ਸਪਰੈਸ ਦੈਟ ਕਿਉਂਕਿ ਅੰਦਰਲੀ ਆਵਾਜ਼ ਜਿਹੜੀ ਉਹ ਹਮੇਸ਼ਾ ਆਉਂਦੀ ਹੈ ਜਦੋਂ ਤੁਸੀਂ ਕੁਝ ਗਲਤ ਜਾਂ ਸਹੀ ਜੋ ਵੀ ਕਰਦੇ ਹੋ ਇਟ ਗਾਈਡਸ ਯੂ ਬਟ ਅਸੀਂ ਉਹਨੂੰ ਇੰਨਾ ਡਿਮ ਕਰ ਦਿੰਦੇ ਕਿ ਅਸੀਂ ਸੁਣਨ ਲਈ ਤਿਆਰ ਨਹੀਂ ਹੁੰਦੇ ਕਿਉਂਕਿ ਅਸੀਂ ਆਪਣਾ ਜਿਹੜਾ ਸਾਡੇ ਇਸ਼ੂਜ਼ ਨੇ ਉਹਨਾਂ ਨੂੰ ਅਸੀਂ ਪ੍ਰੀਡੋਮੀਨੈਂਟ ਕਰਕੇ ਉਹ ਜਿਹੜੀ ਸਾਡੀ ਅੰਦਰੋਂ ਆਤਮਾ ਦੀ ਆਵਾਜ਼ ਹੈ ਉਸ ਨੂੰ ਅਸੀਂ ਦਬਾ ਦਿੰਦੇ ਹੈਗੇ ਤਾਂ ਇਹਦੇ ਵਾਸਤੇ ਕੀ ਆਪਸ਼ਨਸ ਅਵੇਲੇਬਲ ਹੈਗੇ ਨੇ ਕਿ ਕਿਸ ਤਰ੍ਹਾਂ ਐਕਨੋਲੇਜ ਕੀਤਾ ਜਾਏ ਪਹਿਲਾਂ ਤਾਂ ਤੇ ਫਿਰ ਕਿਵੇਂ ਰਿਲੀਜ਼ ਕੀਤਾ ਜਾਏ See, we're very blessed in our society today ਕਿ ਸਾਡੇ ਕੋਲ ਬਹੁਤ organizations ਹੈਗੀਆਂ ਨੇ ਜਿਹੜੇ ਕਿ available ਹੈਗੀਆਂ ਤੁਹਾਨੂੰ I mean ਜਦੋਂ ਤੁਸੀਂ ਕਿਹਾ ਕਿ ਅਸੀਂ mental health celebrate ਕੀਤਾ ਨਾ ਉਹਦੇ ਨਾਲ depression ਦੇ related ਕੋਈ ਸੰਸਥਾ ਹੈਗੀਆਂ ਨੇ and plus of course ਤੁਸੀਂ ਡਾਕਟਰ ਦੇ ਕੋਲ ਵੀ ਜਾਂਦੇ ਆ medically the facilities available but I truly believe ਕਿ with medicine you must also take other guidance as well ਕਿ ਜਿੱਥੇ ਤੁਸੀਂ ਜਦੋਂ ਅਸੀਂ mental health ਦੀ ਗੱਲ ਕਰਦੇ ਹਾਂ it means mentally ਜੋ ਤੁਹਾਡੇ ਮਨ ਦੇ ਵਿੱਚ ਹੋ ਰਿਹਾ ਉਹਨੂੰ heal ਕਰਨਾ ਨਾ and there are so many different forms of meditations that are available we teach Raj Yoga is a very effective tool ਜਿਹਦੇ ਵਿੱਚ ਤੁਹਾਨੂੰ methods strategies ਦਿੱਤੀਆਂ ਜਾਂਦੀਆਂ ਨੇ ਕਿ ਕਿੱਦਾਂ ਆਪਣੇ ਅੰਦਰ ਦੀ cleansing ਕਰਨੀ ਆ ਜਿੱਦਾਂ ਅਸੀਂ ਆਪਣੇ ਅੰਦਰ ਦੀ cleansing ਕਰਦੇ ਹਾਂ automatically physically ਵੀ ਉਹਦੇ ਅਸੀਂ ਜਿਹੜੇ pains ਹੈਗੀ ਨੇ ਉਹਨੂੰ alleviate ਕਰਦੇ ਹਾਂ because what happens is every single emotion is an energy so ਜਿੰਨੀ energy negative energy ਅਸੀਂ ਆਪਣੇ ਅੰਦਰ ਭਰ ਕੇ ਰੱਖਦੇ ਹਾਂ ਜਿੱਦਾਂ emotions ਨੂੰ ਅਸੀਂ release ਕਰਦੇ ਹਾਂ ਉਹਦੇ ਨਾਲ ਹੀ ਉਹ pain ਵੀ release ਹੁੰਦੀ ਜਾਂਦੀ ਹੈ ਨਾ for example ਜਦੋਂ ਅਸੀਂ ਗੁੱਸਾ ਕਰਦੇ ਹਾਂ ਗੁੱਸੇ ਦੇ ਨਾਲ ਸਿੱਧਾ effect ਕਿੱਥੇ ਪੈਂਦਾ ਸਾਡੀ kidneys ਤੇ ਪੈਂਦਾ ਆ ਸਾਡੇ pancreas ਨੂੰ effect ਪੈਂਦਾ ਆ ਨਾ ਸਾਡੀ ਜਿਹੜੇ ਗੋਡਿਆਂ ਦਾ ਜੁਆਇੰਟ ਦੀ ਪੇਨ ਜਿਹੜੀ ਹੁੰਦੀ ਆ ਉਹਦੇ ਤੇ ਅਸਰ ਹੁੰਦਾ ਆ ਹੈਡੇਕਸ ਦੇ ਨਾਲ ਵੀ ਇਹਦਾ ਜੋੜ ਹੈਗਾ ਸੋ ਜੇ ਤੁਸੀਂ ਯੈਸ ਮੈਡੀਸਨ ਇਜ਼ ਦੇਅਰ ਪਰ ਜੇ ਤੁਸੀਂ ਕਹਿੰਦੇ ਆ ਕਿ ਕਿਸੇ ਦਰਖਤ ਨੂੰ ਜੜ ਤੋਂ ਉਖਾੜ ਦੋ ਫਿਰ ਉਹ ਪੌਦਾ ਵਾਪਸ ਨਹੀਂ ਆਏਗਾ ਪਰ ਕੀ ਹੁੰਦਾ ਕਿ ਅਸੀਂ ਦਰਖਤ ਨੂੰ ਉੱਪਰੋਂ ਕੱਟ ਦਿੰਦੇ ਪਰ ਜੜ੍ਹਾਂ ਤਾਂ ਹੈਗੀਆਂ ਕੱਟਦੇ ਨੇ ਪਰ ਜੜ੍ਹਾਂ ਉੱਥੇ ਰਹਿ ਜਾਂਦੀਆਂ ਹਾਂਜੀ ਸੋ ਜਿੰਨੇ ਤੱਕ ਅਸੀਂ ਜੜ੍ਹਾਂ ਤੱਕ ਨਹੀਂ ਜਾਂਦੇ ਉਨੀ ਦੇਰ ਤੱਕ ਮੈਂਟਲ ਹੈਲਥ ਅਵੇਅਰਨੈਸ ਵਿਲ ਬੀ ਜਿੱਦਾਂ ਤੁਸੀਂ ਕਿਹਾ ਉੱਪਰ ਅਸੀਂ ਉਹਦੀ ਪ੍ਰੂਨਿੰਗ ਤਾਂ ਕਰ ਦਿੰਦੇ ਹਾਂ but we need to dig it right off from the roots so ਹੁਣ ਪਹਿਲੀ ਗੱਲ ਤਾਂ ਉਹੀ ਆ ਗਈ ਫਿਰ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਸੀ ਕਿ ਰੂਟਸ ਤੱਕ ਪਹੁੰਚਣ ਲਈ ਤੁਸੀਂ ਕਿਹਾ ਕਿ ਅੱਜ ਮੈਡੀਟੇਸ਼ਨ ਇਜ਼ ਵਨ ਮੀਨਸ ਬਾਈ ਵਿਚ ਤੁਸੀਂ ਆਪਣੇ ਆਪ ਨਾਲ ਗੱਲਬਾਤ ਕਰ ਸਕਦੇ ਹੋ ਆਪਣੇ ਆਪ ਦੀ ਪਹਿਚਾਣ ਜਿਹੜੀ ਹੈ ਉਹ ਮੁੜ ਤੋਂ ਸੁਰਜੀਤ ਕਰ ਸਕਦੇ ਹੋ ਕਿ ਅਸਲ ਵਿੱਚ ਮੈਂ ਹੈ ਕੌਣ ਕਿਉਂਕਿ ਜਦੋਂ ਅਸੀਂ ਆਈਡੈਂਟੀਫਾਈ ਕਰਦੇ ਹਾਂ ਅਸੀਂ ਆਪਣੇ ਆਪ ਨੂੰ ਚੀਜ਼ਾਂ ਦੇ ਨਾਲ ਜਾਂ ਅਸੀਂ ਆਪਣੇ ਆਪ ਨੂੰ
ਸਮਝ ਨਹੀਂ ਸਕਦੇ ਕਿ ਅਸੀਂ ਅਲਟੀਮੇਟ ਪਰਪਸ ਕੀ ਹੈ ਸਾਡਾ, ਤਾਂ ਅਸੀਂ ਅਗੇਨ ਉਹ ਸਿਰਫ ਅਸੀਂ ਬ੍ਰਾਂਚਿਸ ਹੀ ਕੱਟ ਕਰਦੇ ਰਹਿੰਦੇ ਹਾਂ, ਜਦ ਕਿ ਸਾਨੂੰ ਜਿਹੜੀਆਂ ਰੂਟਸ ਜਿਹੜੀਆਂ ਨੇ ਉਹ ਬਾਹਰ ਕੱਢਣੀਆਂ ਪੈਣਗੀਆਂ, ਤਦ ਹੀ ਮਾਨਸਿਕ ਤੌਰ ਤੇ ਅਸੀਂ ਸਟਰੋਂਗ ਹੋ ਸਕਦੇ ਹਾਂ। ਤੇ ਇਹਦੇ 'ਚ ਸਪਿਰਿਚੁਅਲਿਟੀ ਬਹੁਤ ਅਹਿਮ ਰੋਲ ਪਲੇ ਕਰਦੀ ਹੈ। ਲੈਣੇ ਇੱਕ ਬ੍ਰੇਕ, ਵਾਪਸ ਆ ਕੇ ਕਿ ਹੋਰ ਕਿਸ ਤਰੀਕੇ ਨਾਲ ਇਹ ਥਾਟ ਜਿਹੜੀ ਹੈ ਇਹ ਹੋਰ ਇਨਗ੍ਰੇਨਡ ਹੋਏ ਸਾਡੇ ਮਾਈਂਡ ਦੇ ਵਿੱਚ, ਇਨਫਲੂਐਂਸ ਅਸੀਂ ਹੋ ਜਾਂਦੇ ਹਾਂ ਕੁਝ ਦੇਰ ਲਈ, ਬਟ ਅਗੇਨ ਉਹ ਇੰਬੈਡ ਕਿਉਂ ਨਹੀਂ ਹੁੰਦੀ ਕਿ ਉਹ ਪਰਮਾਨੈਂਟ ਸਾਡਾ ਇੱਕ ਹਿੱਸਾ ਬਣ ਜਾਏ। ਉਹਦੇ ਵਾਸਤੇ ਕੀ ਸਟੈਪਸ ਲੈਣ ਦੀ ਲੋੜ ਹੈ, ਇਸ ਬਾਰੇ ਜਾਣਕਾਰੀ ਲੈਣੀ। ਵੈਲਕਮ ਟੂ ਹੇਅਰ ਮੋਟਰਸ। ਮੈਂ ਸਾਰਿਆਂ ਨੂੰ ਸੱਦਾ ਦਿੰਦਾ ਵੀ ਤੁਸੀਂ ਇੱਕ ਵਾਰੀ ਆਣ ਕੇ ਸਾਡਾ ਨਵਾਂ ਸ਼ੋਰੂਮ ਦੇਖੋ। ਸਾਡੇ ਸ਼ੋਰੂਮ ਅਰਗਾ ਸ਼ੋਰੂਮ ਇੱਥੇ ਇੰਡਸਟਰੀ ਕੋ ਕਿਸੇ ਕੋ ਹੈ ਨਹੀਂਗਾ। ਇਹ ਇੰਨਾ ਵਧੀਆ ਸ਼ੋਰੂਮ ਆ ਕਿ ਦੇਖਣ ਵਾਲਾ ਆ। ਤੁਸੀਂ ਆਣ ਕੇ ਸਾਡੇ ਨਾਲ ਜੇ ਕੋਈ ਫਾਈਨਾਂਸ ਦੀ ਸਲਾਹ ਲੈਣੀ ਆ ਜਾਂ ਫਾਈਨਾਂਸ ਕਰਨਾ, ਇੱਕ ਵਾਰੀ ਸਾਡੇ ਕੋਲ ਜ਼ਰੂਰ ਆਓ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਡੀ ਪੇਮੈਂਟ ਘੱਟ ਬਣਾ ਕੇ ਵਧੀਆ ਰੇਟ ਲੈ ਕੇ 1 ਘੰਟੇ ਵਿੱਚ ਪ੍ਰੂਵ ਕਰਕੇ ਗੱਡੀ ਦੇ ਕੇ ਤੁਹਾਨੂੰ ਅਸੀਂ ਘਰ ਭੇਜਾਂਗੇ। ਸਵਾਗਤ ਹੈ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਸੈਕਿੰਡ ਵਿੱਚ। ਕਿਹਾ ਜਾਂਦਾ ਇਟਸ ਆਲ ਇਨ ਦਾ ਮਾਈਂਡ, ਕਿ ਇਹ ਮਾਈਂਡ ਗੇਮਸ ਜਿਹੜੀਆਂ ਸਾਡੇ ਨਾਲ ਮਾਈਂਡ ਖੇਡਦਾ ਹੈ, ਜੇਕਰ ਅਸੀਂ ਇਸ 'ਤੇ ਕਾਬੂ ਪਾ ਲਈਏ ਤਾਂ ਫਿਰ ਜ਼ਿੰਦਗੀ ਜਿਹੜੀ ਹੈਗੀ ਹੈ ਬਹੁਤ ਹੀ ਸਕੂਨ ਨਾਲ ਜੀ ਸਕਦੇ ਹਾਂ। ਅੱਜ ਸਭ ਕੁਝ ਹੋਣ ਦੇ ਬਾਵਜੂਦ ਅਸੀਂ ਚਿੰਤਤ ਹਾਂ, ਸਟ੍ਰੈਸਡ ਆਊਟ ਹਾਂ, ਐਂਗਜ਼ਾਈਟੀ ਵਿੱਚ ਹਾਂ, ਡਿਪਰੈਸਡ ਹਾਂ। ਇਸ 'ਚੋਂ ਬਾਹਰ ਨਿਕਲਣ ਵਾਸਤੇ ਮੈਡੀਟੇਸ਼ਨ ਇੱਕ ਰਸਤਾ ਹੈ, ਜਿਸ ਤਰ੍ਹਾਂ ਸਾਡੇ ਆਏ ਹੋਏ ਮਹਿਮਾਨ ਡਿੰਪਲ ਜੀ ਨੇ ਬ੍ਰੇਕ ਤੋਂ ਪਹਿਲਾਂ ਦੱਸਿਆ ਸੀ। ਪਰ ਇਸ ਚੀਜ਼ ਨੂੰ ਇੰਬੈਡ ਕਰਨ ਵਾਸਤੇ, ਕਿਉਂਕਿ 24 ਘੰਟੇ ਤਾਂ ਕੋਈ ਮੈਡੀਟੇਸ਼ਨ ਨਹੀਂ ਕਰ ਸਕਦਾ, ਪਰ ਇਹ ਕਿਵੇਂ ਸਾਡੇ ਦਿਮਾਗ ਵਿੱਚ ਗੱਲ ਬੈਠ ਜਾਏ ਕਿ ਅਸੀਂ ਜਿਹੜੇ ਸਟੈਪਸ ਲੈਣੇ ਨੇ ਜਿਹਦੇ ਨਾਲ ਕਿ ਅਸੀਂ ਸਕੂਨ ਨਾਲ ਜ਼ਿੰਦਗੀ ਜੀ ਸਕਦੇ ਹਾਂ, ਔਰ ਇਸ ਬਾਰੇ ਕੁਝ ਜਾਣਕਾਰੀ ਲੈਣੇ ਆ ਡਿੰਪਲ ਰਿਆਤ ਤੋਂ। ਜੀ ਡਿੰਪਲ ਜੀ, ਸੋ ਜਿਸ ਤਰ੍ਹਾਂ ਤੁਸੀਂ ਕਿਹਾ ਮੈਡੀਟੇਸ਼ਨ ਇਜ਼ ਵਨ ਸਟੈਪ, ਤੁਸੀਂ ਰਾਜ ਯੋਗਾ ਸਿਖਾਉਂਦੇ ਹੈਗੇ ਹੋ। ਸੋ ਇਹ ਮੈਡੀਟੇਸ਼ਨ ਦੇ ਵਿੱਚ ਤਾਂ ਅਸੀਂ ਕੁਝ ਦੇਰ ਲਈ ਸਕੂਨ ਪਾ ਸਕਦੇ ਹਾਂ। ਕਈ ਵਾਰੀ ਬ੍ਰੈਥਸ ਨੂੰ ਕੰਟਰੋਲ ਕਰਕੇ ਜਾਂ ਬ੍ਰੈਥ ਨੂੰ ਦੇ ਰਾਹੀਂ ਅਸੀਂ ਆਪਣੇ ਆਪ ਮਾਨਸਿਕ ਤੌਰ ਤੇ ਸਕੂਨ ਮਹਿਸੂਸ ਕਰਦੇ ਹਾਂ। ਲੇਕਿਨ ਜਿਉਂ ਹੀ ਰੋਜ਼ਮਰਾ ਜ਼ਿੰਦਗੀ ਸਾਡੇ ਤੇ ਭਾਰੂ ਹੁੰਦੀ ਹੈ, ਅਸੀਂ ਆਫ ਕੋਰਸ ਉਹ ਚੀਜ਼ ਨੂੰ ਕੰਟੀਨਿਊ ਨਹੀਂ ਕਰ ਸਕਦੇ। ਸੋ ਕਿਵੇਂ ਉਹ ਸਕੂਨ ਜਿਹੜਾ ਸਾਨੂੰ ਕੁਝ ਟੈਂਪਰੇਰੀ ਦੇਰ ਲਈ ਮਿਲ ਰਿਹਾ ਹੈਗਾ, ਇਸ ਨੂੰ ਅਸੀਂ ਪਰਮਾਨੈਂਟ ਬਣਾਉਣਾ ਹੈ, ਜਿਹਦੇ ਨਾਲ ਕਿ ਅਸੀਂ ਇਹਨਾਂ ਇਸ਼ੂਜ਼ ਨੂੰ ਫੇਸ ਕਰ ਸਕਨੇ ਹਾਂ, ਇਹਦੇ ਬਾਰੇ ਦੱਸੋ। ਐਬਸੋਲੂਟਲੀ। ਪਹਿਲਾਂ ਤਾਂ ਇੱਕ ਚੀਜ਼ ਮੈਂ ਕਲੀਅਰ ਕਰਨਾ ਚਾਹੁੰਦੀ ਹਾਂ ਹਰਪ੍ਰੀਤ ਜੀ ਕਿ ਜਦੋਂ ਅਸੀਂ ਮੈਡੀਟੇਸ਼ਨ ਦੀ ਗੱਲ ਕਰਦੇ ਹਾਂ, ਮੈਡੀਟੇਸ਼ਨ ਇਜ਼ ਨਾਟ ਸਮਥਿੰਗ ਦੈਟ ਵਨ ਕੈਨ ਡੂ। ਮੈਡੀਟੇਸ਼ਨ ਇਜ਼ ਨਾਟ ਇਵਨ ਸਮਥਿੰਗ ਦੈਟ ਵਨ ਕੈਨ ਟੀਚ। ਇਟਸ ਅ ਸਟੇਟ ਆਫ ਕੌਨਸ਼ੀਅਸਨੈਸ that one that maintains actually create karke that you maintain it. So it's like you could be doing your day-to-day actions, you could be talking to other people, and you could be communicating with a group of people, but it's the awareness that you already are in is your form of meditation. So for example, ਅਸੀਂ ਹੁਣ ਗੱਲ ਕਰ ਰਹੇ ਹਾਂ ਨਾ, this is a form of meditation that we're communicating with each other, but with the consciousness that we're doing it with, you can say it's yoga or yoga, right? So even to do meditation, ਜਿਹੜੇ ਹੁਣ steps ਮੈਂ ਤੁਹਾਨੂੰ share ਕਰਨਾ ਚਾਹ ਰਹੀ ਹਾਂ, these steps actually ਤੁਸੀਂ ਕੋਈ ਵੀ ਕਰ ਸਕਦਾ ਆ। that is to mental apne aap nu strong banan le, and also even to do meditation. Actually this is the first thing we teach and we share with our students. So ਇਹਦੇ ਲਈ ਬਹੁਤ ਜ਼ਰੂਰੀ ਹੈ ਗਿਆ ਕਿ ਪਹਿਲਾਂ ਤਾਂ the first and foremost important thing ਆਪਣੀ ਸੋਚ ਤੇ ਧਿਆਨ ਦਿਓ ਕਿ ਦਿਨ ਭਰ ਦੇ ਵਿੱਚ ਮੇਰੀ ਸੋਚ ਕਿੱਦਾਂ ਹੈਗੀ ਆ ਨਾ, and that our body ਜਿੱਦਾਂ ਅਸੀਂ feel ਕਰਦੇ ਹਾਂ throughout the day is the best indicator ਨਾ। ਤੁਹਾਡੇ ਫੀਲਿੰਗਸ ਔਰ ਜਿੱਦਾਂ ਤੁਹਾਡੀ ਬਾਡੀ ਫੀਲ ਕਰ ਰਹੀ ਹੈ ਇਜ਼ ਯੋਰ ਕੰਪਸ ਐਜ਼ ਟੂ ਤੁਸੀਂ ਕਿੱਦਾਂ ਸੋਚ ਰਹੇ ਆ ਨਾ। ਫॉर ਐਗਜ਼ਾਮਪਲ ਜਦੋਂ ਤੁਸੀਂ ਦਿਨ ਨੂੰ ਉੱਠਦੇ ਆ, ਧਿਆਨ ਦਿਓ ਆਪਣੀ ਸੋਚ 'ਤੇ ਕਿ ਤੁਹਾਡੀ ਤੇ ਕਿੱਦਾਂ ਦੀਆਂ ਸੋਚਾਂ ਹੈਗੀਆਂ ਆ, ਤੁਸੀਂ ਕਿੱਦਾਂ ਫੀਲ ਕਰ ਰਹੇ ਹੋ, ਮਹਿਸੂਸ ਕਰ ਰਹੇ ਹੋ। ਆਰ ਯੂ ਫੀਲਿੰਗ ਐਨਰਜੈਟਿਕ, ਆਰ ਯੂ ਫੀਲਿੰਗ low in energy, are you feeling fatigued in mind? So if these are the symptoms, then you know automatically that your bar of the needle is very, very low, meaning you already are at that stressed or anxiety or the depression point ਜਿੱਥੇ ਕਿ ਅਸੀਂ ਕਹਿੰਦੇ ਕਿ ਹਜੇ ਤੁਸੀਂ ਉੱਠੇ ਹੀ ਹਨ, your needle, your energy bar is so low. Now imagine ਤੁਹਾਡੇ ਦਿਨ ਦੀ ਪੂਰੀ ਸ਼ੁਰੂਆਤ ਜਦੋਂ ਇੱਦਾਂ ਆ ਤਾਂ ਤੁਹਾਡੇ ਪੂਰਾ ਦਿਨ ਕਿੱਦਾਂ ਹੋਊਗਾ ਨਾ। ਸੋ ਜਦੋਂ ਦਿਨ ਹੀ ਤੁਹਾਡਾ ਬਹੁਤ ਲੋ ਐਨਰਜੀ ਤੇ ਸ਼ੁਰੂ ਹੋਏਗਾ, ਹੁਣ ਤੁਸੀਂ ਸੌਂਗੇ ਰਾਤ ਨੂੰ, ਉਹ ਤੁਸੀਂ ਕਿੱਦਾਂ ਦੀ ਕੰਡੀਸ਼ਨ ਸੌਂਗੇ। ਸੋ ਆਈ ਮੀਨ ਅਗੇਨ there is nothing we're doing to empower ourselves. ਅਸੀਂ ਲੋ ਐਨਰਜੀ ਤੋਂ ਉੱਠਦੇ ਹਾਂ, ਲੋ ਐਨਰਜੀ ਸੌਂਦੇ ਹਾਂ, ਐਕਚੁਅਲੀ ਇਵਨ ਹੋਰ ਜ਼ਿਆਦਾ ਡਿਪਲੇਸ਼ਨ ਦੇ ਵਿੱਚ ਸੌਂਦੇ ਹਾਂ। ਸੋ ਧਿਆਨ ਦਿਓ ਆਪਣੀ ਸੋਚ ਤੇ ਨਾ।
ਔਰ ਜਿੰਨਾ ਜਿੰਨਾ ਤੁਸੀਂ ਆਪਣੀ ਸੋਚ ਨੂੰ empower ਕਰੋਗੇ and in order to do that you know read good material ਕਹਿੰਦੇ ਕਿ ਜਿੱਦਾਂ ਦੀ ਅਸੀਂ ਇਨਫੋਰਮੇਸ਼ਨ ਆਪਣੇ ਮਾਈਂਡ ਨੂੰ ਫੀਡ ਕਰਦੇ ਆ ਉਦਾਂ ਦੀ ਹੀ ਅੰਦਰੋਂ ਸਾਡੀ automatically feelings emerge ਹੋਣਾ ਸ਼ੁਰੂ ਹੋ ਜਾਂਦੀਆਂ ਆ so if you know you're feeling down if you know you're feeling low and you're feeling depressed go to the library look at some read inspirational material inspirationally actually you know inquire more about what it is what does depression feels like or stress or anxiety acknowledge ਕਰੋ ਮਤਲਬ ਤੁਹਾਡਾ ਕਹਿਣ ਦਾ ਮਤਲਬ ਉਹਨੂੰ acknowledge ਕਰੋ ਉਹਨੂੰ suppress ਨਹੀਂ ਕਰੋ ਐਗਜ਼ੈਕਟਲੀ ਜਿੰਨਾ ਜਿੰਨਾ ਅਸੀਂ ਇਨਫੋਰਮੇਸ਼ਨ ਲੈਂਦੇ ਆ ਅਸੀਂ ਸਿੱਖਦੇ ਆ ਅਸੀਂ ਆਪਣੇ ਆਪ ਬਾਰੇ ਵੀ ਸਿੱਖਣਾ ਸ਼ੁਰੂ ਕਰ ਦਿੰਦੇ ਆ ਅਸੀਂ ਉਸ ਇਮੋਸ਼ਨਸ ਨੂੰ ਆਈਡੈਂਟੀਫਾਈ ਕਰਨਾ ਸ਼ੁਰੂ ਕਰ ਦਿੰਦੇ ਆ ਐਂਡ ਦੈਨ ਐਜ਼ ਯੂ ਡਵੈਲ ਡੀਪਰ ਇਨਟੂ ਇਟ ਯੂ ਨੈਵਰ ਨੋ what you may come across that would heal you ਰਾਈਟ ਸੋ ਐਕਨੋਲੇਜ ਕਰੋ ਉਸ ਚੀਜ਼ ਨੂੰ ਉਹਦੇ ਬਾਰੇ ਹੋਰ ਇਨਫੋਰਮੇਸ਼ਨ ਲਓ ਕਿ ਕਿਉਂ ਇਹ ਹੋ ਰਿਹਾ ਹੈ ਜਿਹੜੇ ਤੁਹਾਡੇ ਮੂਡ ਵੇਰੀਐਂਸਸ ਹੈਗੇ ਨੇ ਕਿਉਂ ਆ ਰਹੇ ਨੇ ਐਂਡ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰੋ ਐਬਸੋਲੂਟਲੀ ਤਾਂ ਸੋਲੂਸ਼ਨਸ ਤੁਹਾਨੂੰ ਉਹਦੇ 'ਚ ਹੀ ਲੱਭਣਗੇ ਐਬਸੋਲੂਟਲੀ ਬਿਕਾਜ਼ ਜਿੰਨਾ ਅਸੀਂ ਥੱਲੇ ਤੇ ਕੁਝ ਟੇਬਲ ਤੇ ਪਾਈ ਜਾਂਦੇ ਆ ਸਾਫ ਸਫਾਈ ਤਾਂ ਹੁੰਦੀ ਨਹੀਂ ਨਾ ਇਟਸ ਸਟਿਲ देयर ਐਬਸੋਲੂਟਲੀ ਅਸੀਂ ਆਮ ਤੌਰ ਤੇ ਉਸ ਨੂੰ ਦਬਾਈ ਜਾਂਦੇ ਹਾਂ ਕਿ ਯੂ نو ਵੀ ਡੋਨਟ ਐਕਨੋਲੇਜ ਇਟ ਦਬਾਈ ਜਾਂਦਾ ਤੇ ਜਦੋਂ ਪੀਕ ਤੇ ਆਉਂਦਾ ਫਿਰ ਕਈ ਵਾਰੀ ਪ੍ਰੋਬਲਮਸ ਆ ਜਾਂਦੀਆਂ ਐਗਜ਼ੈਕਟਲੀ ਔਰ ਇੱਥੇ ਮੈਂ ਇੱਕ ਹੋਰ ਵੀ ਸ਼ੇਅਰ ਕਰਨਾ ਚਾਹੁੰਦੀ ਹਾਂ ਹਰਪ੍ਰੀਤ ਜੀ ਕਿ ਦੇਖੋ ਇਨ ਦਿਸ ਫਾਸਟ ਪੇਸ ਅਸੀਂ ਸਾਰੇ ਇੰਸਟੈਂਟ ਰਿਜ਼ਲਟਸ ਚਾਹੁੰਦੇ ਹਾਂ ਕਿ ਅੱਜ ਮੇਰੀ ਇਹ ਪ੍ਰੋਬਲਮ ਹੈਗੀ ਆ ਮੈਂ ਕਿਸੇ ਨਾਲ ਜਾ ਕੇ ਗੱਲ ਕਰਦੀ ਹਾਂ ਮੇਰੀ ਪ੍ਰੋਬਲਮ ਹੁਣੇ ਦੂਰ ਹੋ ਜਾਣੀ ਚਾਹੀਦੀ ਹੈ ਨਾ ਪਰ ਇਟਸ ਅ ਪ੍ਰੋਸੈਸ ਨਾ it's not something that's going to happen overnight and one needs the strength to carry on with it ਕਹਿੰਦੇ ਨਹੀਂ ਜਦੋਂ ਅਸੀਂ ਪਰਵਤ ਵੀ ਚੱਲਣਾ ਸ਼ੁਰੂ ਕਰਦੇ ਹਾਂ or if we're going trailing in the trails ਜਦੋਂ ਅਸੀਂ ਵੜ ਜਾਂਦੇ ਹਾਂ ਟ੍ਰੇਲਸ ਦੇ ਵਿੱਚ ਸਾਡੇ ਕੋਲ ਦੋ ਹੀ ਆਪਸ਼ਨਸ ਆ ਜਾਂ ਤਾਂ ਅਸੀਂ ਜਦੋਂ ਗੱਭੇ ਇੱਕਦਮ ਹੁੰਦੇ ਜਾਂ ਤਾਂ ਅਸੀਂ ਵਾਪਸ ਚੱਲ ਜਾਂਦੇ ਹਾਂ ਜਾਂ ਤਾਂ ਅਸੀਂ we say we're going to continue with it but we know at the end of that tunnel or the end of that trail there is a way out but it just gets harder becomes a little bit more harder and harder when you're right in the middle because you know you can't go back and you can only move forward but it's going to require strength so similarly this is also the same process you must face what is in front of you no I mean one comes to the stage of depression or any negative emotions because they've neglected it for so long absolutely so now it's time to acknowledge it and start working on it absolutely and also make it a point that quitting is not an option quitting is not an option ਕਿਉਂਕਿ ਕੁਇਟ ਕਰਨਾ ਤਾਂ ਬੜਾ ਈਜ਼ੀ ਹੈਗਾ ਪਰ ਜੇਕਰ ਤੁਸੀਂ ਸਟਰੋਂਗਲੀ ਸਲੋਲੀ ਐਂਡ ਗ੍ਰੈਜੂਅਲੀ ਸਟੈਪਸ ਲੈਂਦੇ ਜਾਓਗੇ ਤਾਂ ਆਟੋਮੈਟਿਕਲੀ ਤੁਹਾਨੂੰ ਰਸਤਾ ਵੀ ਮਿਲ ਜਾਏਗਾ that's right so have that determined thought and also be open to what will come your way and to embrace it and that means my own shortcomings as well as someone else's shortcoming and in that having said that also be willing to forgive yourself for contributing and also being willing to forgive the other who's also contributed no? So it's an emotional journey so be prepared to emotionally deal with it and handle it no? ਅੱਛਾ ਇਹਦੇ 'ਚ ਇੱਕ ਚੀਜ਼ ਆਉਂਦੀ ਜਦੋਂ ਡੈਮੋਗ੍ਰਾਫਿਕਸ ਦੇਖਦੇ ਹਾਂ ਤੇ ਸਾਊਥ ਏਸ਼ੀਅਨ ਭਾਈਚਾਰੇ ਤੇ ਇੰਡੋ ਕੈਨੇਡੀਅਨ ਭਾਈਚਾਰੇ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਹਦੇ 'ਚ ਅੰਕੜੇ ਜਿਹੜੇ ਨੇ ਉਹ ਸ਼ੋਅ ਕਰਦੇ ਨੇ ਕਿ ਲੇਡੀਜ਼ ਆਰ ਮੋਰ ਪ੍ਰੋਨ ਟੂ ਐਂਗਜ਼ਾਈਟੀ ਐਂਡ ਟੈਂਸ਼ਨ ਐਂਡ ਡਿਪਰੈਸ਼ਨ is it because they are more sensitive ਜਾਂ ਕੁਝ ਹੋਰ ਕਾਰਨ ਵੀ ਕਿਉਂਕਿ ਤੁਸੀਂ ਇੰਟਰੈਕਟ ਕਰਦੇ ਹੋ ਤੁਹਾਡੇ ਕੋਲ ਜਿਹੜੀ ਕਲਾਸਿਸ ਲਾਉਂਦੇ ਹੋ ਉਹਨਾਂ 'ਚ ਇਹ ਇਸ਼ੂਜ਼ ਆਉਂਦੇ ਹੈਗੇ ਨੇ ਸੋ ਵਾਟ ਡੂ ਯੂ ਫੀਲ ਕੀ ਕਾਰਨ ਮੁੱਖ ਤੌਰ ਤੇ ਹੋ ਸਕਦੇ ਨੇ ਜਿਹਦੇ ਕਾਰਨ ਭਾਰਤੀ ਲੇਡੀਜ਼ ਜਿਹੜੀਆਂ ਉਹ ਜ਼ਿਆਦਾ ਇਸ ਪਾਸੇ ਨੂੰ ਝੁਕ ਰਹੀਆਂ ਨੇ Actually, that's a very good question. That was going to lead to that actually leads to my next step that I was going to share with you is, see, with women, they're generally said to be more sensitive, right? Meaning that everything is interconnected for them and one emotion is related to something that may be irrelevant to the male mind. But ਇਹਦੇ ਵਿੱਚ ਇਹ ਸੱਚਾਈ ਨਹੀਂ ਹੈਗੀ ਕਿ men don't go through depression or as women do. The only difference is that with women they intend to combine everything together whereas with males they see it as one separate thing. It's like you deal with one thing then you start with the other one whereas with the female we'll look at it completely different and the opposite but it's quite interesting ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ women are more talkative so ਕੀ ਆਪਣੀ ਪੜਾਸ ਜਾਂ ਆਪਣੇ ਦਿਲ ਦੀ ਗੱਲ ਜਿਹੜੀ ਕੀ ਉਹ ਕੱਢਣ ਲਈ ਜਦੋਂ ਇਹੋ ਜਿਹੇ ਚੈਲੰਜਸ ਚੋਂ ਇਮੋਸ਼ਨਸ ਚੋਂ ਲੰਘ ਰਹੇ ਨੇ ਕੀ ਉਹ ਵਿਦਹੋਲਡ ਕਰ ਜਾਂਦੇ ਨੇ ਆਪਣੇ ਆਪ ਨੂੰ ਜਾਂ ਫਿਰ
ਜਿਹੜੇ ਕਾਰਨ ਨੇ ਜਿਹੜੇ ਰੀਜ਼ਨਸ ਨੇ ਉਹਨਾਂ ਨੂੰ ਅੱਗੇ ਨਹੀਂ ਲਿਆਉਣਾ ਚਾਹੁੰਦੇ ਕਿਉਂਕਿ ਉਹਦੇ ਨਾਲ ਕਈ ਵਾਰੀ ਫੈਮਿਲੀ ਇਨਵੋਲਵ ਹੁੰਦੀ ਹੈ ਕਈ ਵਾਰੀ ਹੋਰ ਕਈ ਰੀਜ਼ਨਸ ਹੋ ਸਕਦੇ ਨੇ ਸੋ ਕੈਨ ਦਿਸ ਬੀ ਅ ਰੀਜ਼ਨ ਕਿ ਵਾਈਲ ਅਦਰਵਾਈਜ਼ women are more talkative but when it comes to sharing of your emotions or issues like this they withhold? Absolutely, and I think that's part of the reason how we're brought up. We're conditioned. You know, I was watching actually on Facebook this really nice ad done by Juhi Madhuri Dixit, and on that one it says, let's not start with the girls, but let's start with our boys. And in that ad it shows that from childhood, every single member of the family tells a boy, लड़के रोते नहीं हैं, लड़कों को रोना नहीं चाहिए, लड़के भी कभी रोते हैं क्या ना, लड़कियों की तरह नहीं रोते. So meaning subconsciously they're programmed, it's implanted that men or boys are they are strong, they should be strong, and if they're crying and if they're expressing their emotions, it's a sign of weakness. And on the contrary, I feel that it's sign of strength to express one's emotion versus to keep it in and withhold it. And yes, that is definitely has got to do one big thing with our conditioning. And with women, freely you're allowed to express. As a matter of fact, you should be expressive because as a female you're nurturing. You know, you're the sustainer. So female, or you can say the mother keeps everything, you know, the foundation together at home, whereas the father is to go out and provide financially. So they automatically take that ownership of being the strong ones. Right. Whereas they don't want to show that that we're weak by crying or expressing. Great ਜੀ, great perspective, and of course spirituality ਦੇ ਆਪਣੀ ਚੀਜ਼ ਜਿਹੜੀ ਇਮੋਸ਼ਨਸ ਨੇ ਤੁਸੀਂ ਉਹਨਾਂ ਨੂੰ ਰੈਕਗਨਾਈਜ਼ ਕਰੋ ਕਿਸ ਪਾਸੇ ਨੂੰ ਜਾ ਰਹੀਆਂ, ਸਟਾਰਟ ਵਰਕਿੰਗ ਔਨ them. ਬਹੁਤ ਸਾਰੇ ਰਿਸੋਰਸਿਸ ਅਵੇਲੇਬਲ ਨੇ, ਇੰਟਰਨੈਟ ਅਵੇਲੇਬਲ ਹੈ ਜਿਹਦੇ ਰਾਹੀਂ ਅਸੀਂ ਸਾਰੀ ਇਨਫੋਰਮੇਸ਼ਨ ਲੈ ਸਕਦੇ ਹਾਂ. ਤੇ ਆਫ ਕੋਰਸ ਆਪਣੇ ਆਪ ਦੇ ਨਾਲ ਸਮਾਂ ਬਿਤਾਉਣਾ, ਆਪਣੇ ਆਪ ਨੂੰ ਪਹਿਚਾਨਣਾ, ਇਹ ਸਭ ਤੋਂ ਵੱਡੀ ਜ਼ਰੂਰਤ ਹੈਗੀ ਹੈ ਜਿਸ ਰਾਹੀਂ ਸਪਿਰਿਚੁਅਲਿਟੀ ਮਦਦ ਕਰ ਸਕਦੀ. ਤੁਹਾਡਾ ਧੰਨਵਾਦ ਇੱਥੇ ਆ ਕੇ ਇਸ ਵਿਸ਼ੇ 'ਤੇ ਗੱਲਬਾਤ ਕਰਨ ਲਈ. ਥੈਂਕ ਯੂ ਫॉर योर टाइम. ਥੈਂਕ ਯੂ ਹਰਪ੍ਰੀਤ ਜੀ. ਵੈਲਕਮ. ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ. ਫੀਡਬੈਕ ਜ਼ਰੂਰ ਦੇਣਾ 604 603 7555 ਜਾਂ ਫਿਰ ਈਮੇਲ ਜ਼ਰੀਏ ਸੰਪਰਕ ਕਰ ਸਕਦੇ ਹੋ harpreetsingh@gmail.com. ਤੁਹਾਡੇ ਕੋਲ ਵੀ ਕੋਈ ਇਸ਼ੂਜ਼ ਹੋਣ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਨਾ ਕਿਉਂਕਿ ਹਮੇਸ਼ਾ ਹੀ ਸਾਡੀ ਕੋਸ਼ਿਸ਼ ਰਹਿੰਦੀ ਤੁਹਾਨੂੰ ਐਜੂਕੇਟ ਕਰਨ ਦੀ, ਇਨਫੋਰਮ ਕਰਨ ਦੀ ਤਾਂ ਕਿ ਤੁਸੀਂ ਇੰਪਾਰਟ ਹੋ ਸਕੋ. ਉਸ ਨਾਲ ਹੀ ਅਸੀਂ ਧੰਨਵਾਦੀ ਆਪਣੇ ਸਪਾਂਸਰਸ ਦੇ, ਐਡਵਰਟਾਈਜ਼ਰਸ ਦੇ ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮਸ ਤੁਹਾਡੇ ਤੱਕ ਪਹੁੰਚਦੇ ਨੇ. ਇਸ ਪ੍ਰੋਗਰਾਮ ਨੂੰ ਨਿਰੰਤਰ ਅੱਗੇ ਚਲਾਉਣ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਹੈ. ਅਸੀਂ ਸਮਾਂ ਖਰੀਦਦੇ ਹਾਂ ਜੋਏ TV ਤੋਂ ਤੇ ਸਾਨੂੰ ਬੜਾ ਮਾਣ ਹੈ ਪਿਛਲੇ 7 ਸਾਲਾਂ ਤੋਂ ਹਰ ਰੋਜ਼ ਤੁਹਾਡੇ ਘਰਾਂ ਦੇ ਵਿੱਚ ਆ ਕੇ ਅਸੀਂ ਇਹਨਾਂ ਇਸ਼ੂਜ਼ ਦੇ ਬਾਰੇ ਡਿਸਕਸ਼ਨਸ ਕਰ ਰਹੇ ਹਾਂ. ਪਰ ਇਸ ਨੂੰ ਅੱਗੇ ਚਲਾਉਣ ਵਾਸਤੇ ਜ਼ਰੂਰ ਸਪੋਰਟ ਕਰੋ. ਜਿਹੜੇ ਐਡਵਰਟਾਈਜ਼ਰਸ ਨੇ ਉਹਨਾਂ ਨੂੰ ਸਪੋਰਟ ਕਰੋ ਜਾਂ ਫਿਰ ਤੁਹਾਡੇ ਕੋਲ ਕੋਈ ਬਿਜ਼ਨਸ ਹੋਏ ਜਿਸ ਰਾਹੀਂ ਤੁਸੀਂ ਆਪਣੇ ਮੈਸੇਜ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ ਸਾਡੇ ਨਾਲ ਜ਼ਰੂਰ ਸੰਪਰਕ ਕਰਨਾ. ਇੱਥੇ ਹੀ ਲੈਣਾ ਆ ਗਿਆ, ਫਿਰ ਮੁਲਾਕਾਤ ਕਰਾਂਗੇ. ਤਦ ਤੱਕ ਗੁੱਡ ਬਾਏ.